ਟਰੈਕਟਰਾਂ ਵਿੱਚੋਂ ਟਰੈਕਟਰ ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਦੋਸਤੋ ਇਹ ਆ ਜੀ ਮੰਡੀ ਤਲਵੰਡੀ ਸਾਬੋ। ਬਹੁਤ ਸਾਰੇ ਟਰੈਕਟਰ ਜਿਹੜੇ ਇੱਥੇ ਵਿਕਣ ਲਈ ਆਉਂਦੇ ਨੇ, ਠੀਕ ਹੈ ਜੀ। ਹਰ ਬੁੱਧਵਾਰ ਇੱਥੇ ਮੰਡੀ ਲੱਗਦੀ ਹੈ, ਠੀਕ ਹੈ ਜੀ। ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ ਹਰ ਇੱਕ ਤਰ੍ਹਾਂ ਦੇ ਟਰੈਕਟਰ ਜਿਹੜੇ ਇੱਥੇ ਵਿਕਣ ਦੇ ਲਈ ਆਉਂਦੇ ਨੇ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਤਲਵੰਡੀ ਸਾਬੋ ਮੰਡੀ ਦੇ ਵਿੱਚ। ਅਤੇ ਨਾਲੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਖਰੀਦਣਾ ਹੋਵੇ, ਠੀਕ ਹੈ ਜੀ। ਸਵਰਾਜ 855, ਨਿਊ ਹਾਲੈਂਡ 3630, ਜੌਨ ਡੀਅਰ 5310, ਫੋਰਡ 3600, ਪਾਵਰ ਟਰੈਕ ਏਸ, ਅਰਜਨ, ਸੋਨਾਲੀਕਾ 855, 5911, ਮੈਸੀ ਜਾਂ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਖਰੀਦਣਾ ਹੋਵੇ ਤਾਂ ਤੁਸੀਂ ਇੱਥੇ ਆ ਕੇ ਟਰੈਕਟਰ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਚੰਗੇ ਅਤੇ ਨਵੇਂ ਤੋਂ ਨਵੇਂ ਟਰੈਕਟਰ ਤੁਹਾਨੂੰ ਇੱਥੇ ਮਿਲ ਜਾਣਗੇ। ਅਰਜਨ ਆ ਜੀ 2010 ਮਾਡਲ 3,95,000, ਸੋਨਾਲੀਕਾ 750, 10 ਮਾਡਲ 3,33,000, ਅਰਜਨ 855 ਜੀ 2016 ਮਾਡਲ 5,35,000, TI 35 ਸੋਨਾਲੀਕਾ 2008 ਮਾਡਲ 2,80,000। ਹੋਰ ਵੀ ਤੁਹਾਨੂੰ ਇੱਥੇ ਬਹੁਤ ਤਰ੍ਹਾਂ ਦੇ ਟਰੈਕਟਰ ਜਿਹੜੇ ਇੱਥੇ ਮਿਲ ਜਾਣਗੇ। ਫਾਰਮ ਟਰੱਕ 60 2000 ਮਾਡਲ 2,43,000, 855। ਬਹੁਤ ਸਾਰੇ ਟਰੈਕਟਰ ਜਿਹੜੇ ਤੁਹਾਨੂੰ ਇੱਥੇ ਮਿਲ ਜਾਣਗੇ ਵੀਰੇ, ਜੇਕਰ ਤੁਸੀਂ ਟਰੈਕਟਰ ਖਰੀਦਣਾ ਚਾਹੁੰਦੇ ਹੋ। ਅਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਵਰਲਡ ਦੀ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਹੈ। ਜੇਕਰ ਤੁਸੀਂ ਸਰਚ ਕਰੋਗੇ ਤਾਂ ਵਰਲਡ ਦੀ ਸਭ ਤੋਂ ਵੱਡੀ ਮੰਡੀ ਦੇ ਵਿੱਚ ਇਸ ਮੰਡੀ ਦਾ ਨਾਮ ਵੀ ਕਿਤੇ ਤੁਹਾਨੂੰ ਮਿਲ ਜਾਵੇਗਾ। ਇੱਕ ਬਰਨਾਲਾ, ਬਠਿੰਡਾ, ਮੋਗਾ ਅਤੇ ਹੋਰ ਵੀ ਕਾਫੀ ਤਰ੍ਹਾਂ ਦੀਆਂ ਮੰਡੀਆਂ ਹੈਗੀਆਂ ਜਿਹੜੀਆਂ ਵਰਲਡ ਦੇ ਵਿੱਚ ਟੌਪ 'ਤੇ ਜਾ ਰਹੀਆਂ ਨੇ, ਜਿੱਥੇ ਕਿ ਤੁਸੀਂ ਟਰੈਕਟਰ ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ ਅਤੇ ਹਰ ਤਰ੍ਹਾਂ ਦਾ ਟਰੈਕਟਰ ਜਿਹੜਾ ਖਰੀਦ ਸਕਦੇ ਹੋ ਵੀਰੇ। ਅਤੇ ਬਹੁਤ ਜ਼ਿਆਦਾ ਵਧੀਆ ਤੋਂ ਵਧੀਆ ਟਰੈਕਟਰ ਤੁਹਾਨੂੰ ਇੱਥੇ ਮਿਲਦੇ ਨੇ ਵੀਰੇ। ਸਵਰਾਜ 855, 855, ਸੋਨਾਲੀਕਾ 750 ਅਤੇ ਹੋਰ ਵੀ ਕਾਫੀ ਤਰ੍ਹਾਂ ਦੇ ਟਰੈਕਟਰ ਜਿਹੜੇ ਤੁਹਾਨੂੰ ਇੱਥੇ ਮਿਲ ਜਾਂਦੇ ਨੇ ਵੀਰੇ। 750 16 ਮਾਡਲ 4,72,000 ਰੁਪਈਆ। ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਵੀਰੇ। ਅਤੇ ਹੋਰ ਸੋਨਾਲੀਕਾ 750 ਇੰਟਰਨੈਸ਼ਨਲ HDM ਹੈਵੀ ਡਿਊਟੀ ਮਾਈਲੇਜ 750 2016 ਮਾਡਲ 4,55,000 ਰੁਪਈਆ। ਸਵਰਾਜ 855 2011 ਮਾਡਲ 3,55,000, ਚਿੱਟਾ ਸਕਾਲਟ 3511 95 ਮਾਡਲ 85,000 ਰੁਪਈਆ। ਹੋਰ ਵੀ ਤੁਹਾਨੂੰ ਇੱਥੇ ਬਹੁਤ ਤਰ੍ਹਾਂ ਦੇ ਟਰੈਕਟਰ ਜਿਹੜੇ ਅਵੇਲੇਬਲ ਮਿਲ ਜਾਣਗੇ। ਅਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਲਦੀ ਆਪਾਂ ਇਸ ਆਪਣੇ ਨਵੇਂ YouTube ਚੈਨਲ ਦੇ ਉੱਪਰ ਤੁਹਾਡੇ ਲਈ ਲਾਈਵ ਰੇਟਾਂ ਦੀਆਂ ਜਾਣਕਾਰੀਆਂ ਵੀ ਦੇਣ ਲਈ ਇੱਕ ਨਵਾਂ ਸਿਸਟਮ ਚਲਾ ਰਹੇ ਹਾਂ। ਅਤੇ ਬਸ ਥੋੜ੍ਹਾ ਅੰਡਰ ਪ੍ਰੋਸੈਸ ਕੰਮ ਚੱਲ ਰਿਹਾ ਅਤੇ ਥੋੜ੍ਹੇ ਦਿਨਾਂ ਤੱਕ ਉਹ ਅਸੀਂ ਲਾਂਚ ਕਰਨ ਜਾ ਰਹੇ ਹਾਂ। ਸਵਰਾਜ 855 18 ਮਾਡਲ 6,50,000 ਰੁਪਈਆ। ਆਪਣਾ ਟਰੈਕਟਰ ਚੈਨਲ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਤਾਂ ਜੋ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਅਤੇ ਇੱਥੇ ਹੋਰ ਵੀ ਬਹੁਤ ਤਰ੍ਹਾਂ ਦੇ ਟਰੈਕਟਰ ਜਿਹੜੇ ਕਿ ਇੱਥੇ ਹੁਣ ਤੁਸੀਂ ਦੇਖ ਸਕਦੇ ਹੋ ਕਿੱਦਾਂ ਕਿ ਇੱਥੇ ਹੁਣ ਇੱਕ ਸੌਦਾ ਹੋ ਰਿਹਾ, ਠੀਕ ਹੈ ਜੀ ਵੀਰੋ। ਸੌਦਾ ਇੱਥੇ ਮੰਡੀ ਦੇ ਵਿੱਚ ਇੱਦਾਂ ਹੀ ਇਕੱਠ ਦੇ ਵਿੱਚ ਹੁੰਦਾ ਹੈ, ਠੀਕ ਹੈ ਜੀ। ਅਤੇ ਟਰੈਕਟਰ ਤੁਹਾਨੂੰ ਇੱਥੇ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ। 3630 ਸਵਰਾਜ ਆਇਸ਼ਰ। ਟਰਾਲੀਆਂ ਵੀ ਤੁਹਾਨੂੰ ਇੱਥੇ ਜਿਹੜੀਆਂ ਅਵੇਲੇਬਲ ਮਿਲ ਜਾਣਗੀਆਂ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਵੀਰੇ ਸਾਹਮਣੇ ਟਰਾਲੀਆਂ ਖੜ੍ਹੀਆਂ ਨੇ, ਠੀਕ ਹੈ ਜੀ। ਸਵਰਾਜ ਟਰੈਕਟਰ ਆ ਜੀ, ਠੀਕ ਆ 2008 ਮਾਡਲ 3,79,000 ਰੁਪਈਆ। ਗੁੱਡ ਅਰਥ ਆਇਸ਼ਰ 3511, ਸਕਾਟ 335। ਹੁਣ ਤੁਹਾਨੂੰ ਟਰਾਲੀਆਂ ਵੱਲ ਲੈ ਚੱਲਦੇ ਹਾਂ। ਟਰਾਲੀਆਂ ਕਿਹੜੀਆਂ ਕਿਹੜੀਆਂ ਆਈਆਂ ਹੋਈਆਂ ਨੇ। $90,000 ਟਰਾਲੀ, 95,000, 1,40,000, 95,000। ਹਰ ਇੱਕ ਤਰ੍ਹਾਂ ਦੀ ਟਰਾਲੀ ਤੁਹਾਨੂੰ ਇੱਥੇ ਮਿਲ ਜੂਗੀ ਵੀਰੇ, ਘਬਰਾਉਣ ਦੀ ਨਹੀਂ ਲੋੜ, ਠੀਕ ਆ। ਤੁਸੀਂ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਗੇੜਾ ਮਾਰੋ, ਤੁਹਾਨੂੰ ਖੁਦ ਪਤਾ ਲੱਗੇਗਾ ਕਿ ਇੱਥੇ ਕਿਸ ਤਰ੍ਹਾਂ ਦੀਆਂ ਟਰਾਲੀਆਂ ਜਿਹੜੀਆਂ ਅਵੇਲੇਬਲ ਹੁੰਦੀਆਂ ਅਤੇ ਕਿਸ ਤਰ੍ਹਾਂ ਦੀਆਂ ਟਰਾਲੀਆਂ ਜਿਹੜੀਆਂ ਮਿਲਦੀਆਂ, ਠੀਕ ਆ ਜੀ। ਅਤੇ ਇਹ ਮੰਡੀ ਪੈ ਜਾਂਦੀ ਹੈ ਜੀ ਬਠਿੰਡੇ ਤੋਂ 15 ਤੋਂ 20 ਕਿਲੋਮੀਟਰ ਅੱਗੇ, ਠੀਕ ਹੈ ਜੀ। ਤਲਵੰਡੀ ਸਾਬੋ ਇੱਕ ਸ਼ਹਿਰ ਆ ਜਿੱਥੇ ਕਿ ਤੁਸੀਂ ਕਦੇ ਸੁਣਿਆ ਹੋਣਾ ਗੁਰੂ ਕਾਸ਼ੀ ਯੂਨੀਵਰਸਿਟੀ, ਜਿਹੜੀ ਕਿ ਬਹੁਤ ਜ਼ਿਆਦਾ ਵੱਡੀ ਯੂਨੀਵਰਸਿਟੀ ਹੈ, ਠੀਕ ਹੈ ਜੀ।
ਜਿੱਥੇ ਕਿ ਹਰ ਤਰ੍ਹਾਂ ਦੇ ਕੋਰਸ ਉਪਲਬਧ ਨੇ। ਜੋ ਤੁਸੀਂ BSc ਐਗਰੀਕਲਚਰ, BSc ਨੋਨ ਮੈਡੀਕਲ ਜਾਂ ਕਿਸੇ ਵੀ ਤਰ੍ਹਾਂ ਦਾ BA ਦਾ ਕੋਰਸ ਹੋ, ਠੀਕ ਹੈ ਜੀ, BCom, BCA, ਠੀਕ ਹੈ ਜੀ, MBA ਇਨ ਬਿਜ਼ਨਸ ਕਲਾਸ, ਹਰ ਤਰ੍ਹਾਂ ਦਾ ਤੁਸੀਂ ਉੱਥੇ ਕੋਰਸ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਜਿਹੜੀ ਉਹ ਯੂਨੀਵਰਸਿਟੀ ਆ। ਮੈਂ ਵੀ ਉੱਥੇ BSc ਐਗਰੀਕਲਚਰ ਕਰਕੇ ਹੁਣ ਮੈਂ ਬਰਜਿੰਦਰਾ ਕਾਲਜ ਦੇ ਵਿੱਚ ਐਜ਼ ਏ ਪ੍ਰੋਫੈਸਰ ਲੱਗਿਆ ਹੋਇਆ, ਠੀਕ ਹੈ ਜੀ। ਅਤੇ ਮੈਂ ਇਹ ਕੰਮ ਜਿਹੜਾ ਪਾਰਟ ਟਾਈਮ ਕਰਦਾ, ਠੀਕ ਹੈ ਜੀ। ਅਤੇ ਮੈਂ ਇਹ ਸਿਰਫ ਜਾਣਕਾਰੀ ਲਈ ਤੁਹਾਡੇ ਲਈ ਲੈ ਕੇ ਆਉਣਾ, ਕਿਉਂਕਿ ਮੈਨੂੰ ਇਹ ਕੰਮ ਇੱਦਾਂ ਦੇ ਕੰਮ ਕਰਨੇ ਥੋੜ੍ਹੇ ਲੋਕ ਭਲਾਈ ਲਈ ਚੰਗੇ ਲੱਗਦੇ ਨੇ। ਸਵਰਾਜ 855 FE ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਵਧੀਆ ਟਰੈਕਟਰ ਹੈ ਜੀ, ਬਿਲਕੁਲ ਨਵਾਂ ਜੀ। ਮੈਨੂੰ ਲੱਗਦਾ ਹੈ 18 ਮਾਡਲ ਹੀ ਹੈ, 6,50,000 ਰੁਪਈਆ, 2018 ਮਾਡਲ। ਅੰਤਾਂ ਦੇ ਕੋਈ ਅੰਤ ਨਹੀਂ ਇੱਥੇ ਟਰੈਕਟਰਾਂ ਦਾ ਜੀ, ਬਹੁਤ ਜ਼ਿਆਦਾ ਟਰੈਕਟਰ ਆਉਂਦੇ ਨੇ, ਹੱਦ ਤੋਂ ਜ਼ਿਆਦਾ ਟਰੈਕਟਰ ਇੱਥੇ ਜਿਹੜੇ ਮੌਜੂਦ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਜਿਹੜਾ ਇੱਥੋਂ ਖਰੀਦ ਸਕਦੇ ਹੋ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਮੰਡੀ ਦੇ ਦੂਜੇ ਸਾਈਡ ਲੈ ਕੇ ਜਾਂਦਾ, ਜਿੱਥੇ ਕਿ ਹੁਣ ਤਾਂ ਤੁਹਾਡੀ ਮੰਡੀ ਖਿੰਡ ਚੁੱਕੀ ਆ, ਕਿਉਂਕਿ ਅਸੀਂ ਥੋੜ੍ਹਾ ਲੇਟ ਹੋ ਚੁੱਕੇ ਆ, ਕਿਉਂਕਿ ਅਸੀਂ ਵੀ ਥੋੜ੍ਹਾ ਇੱਕ ਟਰੈਕਟਰ ਖਰੀਦਣਾ ਸੀ। ਮੇਰੇ ਵੱਡੇ ਭਰਾ ਨੇ, ਉਹ ਆਪਣੇ ਇੱਥੇ ਬਠਿੰਡੇ ਦੇ ਵਿੱਚ SHO ਆ, ਅਤੇ ਉਹਨਾਂ ਕੋਲ ਥੋੜ੍ਹੀ ਪੈਲੀ ਹੈਗੀ ਆ, ਥੋੜ੍ਹੀ ਹੋਈ ਆ ਪੈਲੀ, ਬਹੁਤ ਹੀ ਨਹੀਂ ਗੀ, 38 ਕਿੱਲੇ ਪੈਲੀ ਦੀ ਸੀ। ਅਤੇ ਉਹਨਾਂ ਨੇ ਵੀ ਆਪਣੇ ਲਈ ਇੱਕ ਟਰੈਕਟਰ ਚੰਗਾ ਜਿਹਾ ਖਰੀਦਣਾ ਸੀ, ਅਤੇ ਉਹ ਟਰੈਕਟਰ ਖਰੀਦਣ ਦੇ ਲਈ ਅਸੀਂ ਇੱਥੇ ਆਏ ਹੋਏ ਸੀ। ਅਤੇ ਉਹਨਾਂ ਨੇ ਟਰੈਕਟਰ ਖਰੀਦਿਆ ਜੌਨ ਡੀਅਰ 5310 ਟਰੈਕਟਰ ਲਿਆ ਜੀ, 4,90,000 ਰੁਪਏ ਦਾ, 11 ਮਾਡਲ ਹੈ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਵਾਂ ਕੋਕਾ ਪੀਸ, ਸਿਰਫ 1500 ਘੰਟਾ ਚੱਲਿਆ ਹੋਇਆ, ਬਹੁਤ ਜ਼ਿਆਦਾ ਨਵਾਂ ਟਰੈਕਟਰ ਅਸੀਂ ਖਰੀਦਿਆ ਜੀ। ਅਤੇ ਆਓ ਤੁਹਾਨੂੰ ਅੱਗੇ ਇੱਕ ਹੋਰ ਦਿਖਾ ਦਿੰਦੇ ਹਾਂ, ਸੋਨਾਲੀਕਾ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਬਿਲਕੁਲ ਨਵਾਂ, ਹਾਲੇ ਤੱਕ ਪੰਨੇ ਵੀ ਜਿਹੜੇ ਲੱਗੇ ਹੋਏ ਨੇ ਤੁਸੀਂ ਦੇਖ ਸਕਦੇ ਹੋ। ਇਹ ਹੈ ਜੀ ਜਮਾਂ ਬਿਲਕੁਲ ਨਵਾਂ ਟਰੈਕਟਰ। 3630 ਆਇਸ਼ਰ ਟਰੈਕਟਰ ਹੈ ਜੀ। ਅਤੇ ਹੋਰ ਵੀ ਬਹੁਤ ਸਾਰੇ ਟਰੈਕਟਰ ਤੁਹਾਨੂੰ ਇੱਥੇ ਮਿਲ ਜਾਣਗੇ। ਜੇ ਮਨਪਸੰਦ ਦਾ ਟਰੈਕਟਰ ਤੁਹਾਨੂੰ ਇੱਥੇ ਮਿਲੇਗਾ। ਜੇਕਰ ਤੁਸੀਂ ਕਿਸੇ ਵੀ ਮਨਪਸੰਦ ਦਾ ਟਰੈਕਟਰ ਲੈਣਾ ਚਾਹੁੰਦੇ ਹੋ, ਆਪਣੀ ਮਨਪਸੰਦ ਦੇਖੋ, ਜਿਹੜਾ ਤੁਹਾਨੂੰ ਸੈੱਟ ਲੱਗਦਾ ਤੁਸੀਂ ਉਹੀ ਟਰੈਕਟਰ ਇੱਥੋਂ ਖਰੀਦ ਕੇ ਲੈ ਜਾਓ। 2004 ਮਾਡਲ, 2,80,000 ਰੁਪਈਆ। ਅਤੇ ਕੁਛ ਕੁ ਵੀਰਾਂ ਦਾ ਸਵਾਲ ਹੁੰਦਾ ਕਿ ਜੇਕਰ ਆਪਾਂ ਟਰੈਕਟਰ ਖਰੀਦਦੇ ਹਾਂ ਤਾਂ ਉਹ ਜਦੋਂ ਟਰੈਕਟਰ ਆਪਾਂ ਖਰੀਦ ਕੇ ਘਰ ਲੈ ਜਾਂਦੇ ਹਾਂ, ਠੀਕ ਹੈ ਜੀ, ਉਹਦੇ ਨਾਲ ਕੀ ਹੁੰਦਾ ਵੀ ਉਹਦਾ ਕੀ ਪ੍ਰੋਸੀਜਰ ਹੁੰਦਾ ਘਰ ਵੀ, ਮਤਲਬ ਵੀ ਆਪਾਂ ਉੱਥੇ ਸੌਦਾ ਕਰਦੇ, ਜਦੋਂ ਆਪਾਂ ਸੌਦਾ ਕਰਦੇ ਹਾਂ ਤਾਂ ਆਪਾਂ ਥੋੜ੍ਹਾ ਬਿਆਨਾ ਦੇ ਦਿੰਦੇ ਉਹਨਾਂ ਨੂੰ, ਜਿਨ੍ਹਾਂ ਦਾ ਕਿ ਜਿਹੜੇ ਬੰਦੇ ਦਾ ਟਰੈਕਟਰ ਹੁੰਦਾ, ਠੀਕ ਹੈ ਜੀ, ਆਪਾਂ ਉਹਨਾਂ ਨੂੰ ਬਿਆਨਾ ਦੇ ਦਿੰਦੇ ਹਾਂ। ਅਤੇ ਬਿਆਨਾ ਦੇਣ ਦੇ ਨਾਲ ਨਾਲ ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਵੀ ਆਪਾਂ ਬਾਕੀ ਦੀ ਪੇਮੈਂਟ ਕਦੋਂ ਕਰਾਂਗੇ, ਠੀਕ ਹੈ ਜੀ, ਉਹ ਵਾਲੀ ਆਪਾਂ ਗੱਲ ਕਰਕੇ ਫਿਰ ਆਪਾਂ ਟਰੈਕਟਰ ਜਿਹੜਾ ਖਰੀਦਦੇ ਹਾਂ ਜੀ, ਠੀਕ ਹੈ ਜੀ। ਅਤੇ ਉਹ ਬਿਆਨਾ ਤੁਸੀਂ 15,000 ਵੀ ਦੇ ਸਕਦੇ ਹੋ, ਠੀਕ ਹੈ ਜੀ, ਜਾਂ 20,000 ਵੀ ਦੇ ਸਕਦੇ ਹੋ। ਜਦੋਂ ਤੁਸੀਂ ਸਭ ਤੋਂ ਪਹਿਲਾਂ ਟਰੈਕਟਰ ਦੀ ਕਰਦੇ ਹੋ, ਪਰਚੇਜ਼ ਕਰਦੇ ਹੋ, ਉਦੋਂ ਕੀ ਤੁਸੀਂ ਸਭ ਤੋਂ ਪਹਿਲਾਂ ਦਿੰਦੇ ਹੋ ਸਾਈ, ਠੀਕ ਹੈ ਜੀ। ਸਾਈ ਹੁੰਦਾ ਵੀ ਤੁਸੀਂ ਆਪਦੇ ਟਰੈਕਟਰ ਨੂੰ ਆਪਣੇ ਹੱਕ ਵਿੱਚ ਕਰ ਲਿਆ। ਹੱਕ ਨੂੰ ਕਹਿੰਦੇ ਆ ਵੀ ਤੁਸੀਂ ਇੱਕ ਵਾਰ ਸਾਈ ਦਿਓ। ਸਾਈ ਤੁਸੀਂ ਦੇ ਸਕਦੇ ਹੋ 5,000 ਰੁਪਈਆ, 100 ਰੁਪਈਆ ਤੁਸੀਂ ਸਾਈ 100 ਵੀ ਦੇ ਸਕਦੇ ਹੋ। 100 ਰੁਪਈਆ ਸਿਰਫ ਸਾਈ ਹੁੰਦੀ ਆ, ਉਹ ਤਾਂ ਹੁੰਦੀ ਆ ਵੀ ਤੁਸੀਂ ਇੱਕ ਵਾਰ ਆਪਣੇ ਟਰੈਕਟਰ ਨੂੰ ਹੱਕ ਵਿੱਚ ਕਰ ਲਿਆ, ਤਾਂ ਜੋ ਹੋਰ ਕੋਈ ਵੀ ਆਦਮੀ ਉਸ ਟਰੈਕਟਰ ਨੂੰ ਆਪਣਾ ਨਾ ਕਵੇ, ਠੀਕ ਹੈ ਜੀ। ਅਤੇ ਆਫਟਰ ਆਲ ਫਿਰ ਕੀ ਹੁੰਦਾ ਵੀ ਬਾਅਦ ਦੇ ਵਿੱਚ ਤੁਸੀਂ ਬਿਆਨੇ ਦੀ ਗੱਲ ਕਰ ਲੈਂਦੇ ਹਾਂ ਵੀ ਅੱਜ ਅਸੀਂ ਤੁਹਾਨੂੰ 15,000 ਰੁਪਈਆ ਬਿਆਨਾ ਦਿੰਦੇ ਹਾਂ, ਅਤੇ ਅਗਲਾ ਬਿਆਨਾ ਤੁਹਾਨੂੰ ਅਸੀਂ ਅਗਲੇ ਬੁੱਧਵਾਰ, ਜਿਵੇਂ ਕਿ ਅੱਜ ਮੰਡੀ ਬੁੱਧਵਾਰ ਦੀ ਲੱਗੀ, ਅਤੇ ਕੱਲ੍ਹ ਨੂੰ ਤੁਹਾਨੂੰ ਅਗਲੇ ਬੁੱਧਵਾਰ ਨੂੰ ਟਰੈਕਟਰ ਜਿਹੜੇ ਵਾਧੂ ਦੇ ਪੈਸੇ ਜਾਂ ਜਿਹੜੇ ਵੱਧ ਪੈਸੇ ਆ, ਠੀਕ ਹੈ ਜੀ, ਬਾਕੀ ਪੈਸੇ ਉਹ ਤੁਹਾਨੂੰ ਅਗਲੇ ਬੁੱਧਵਾਰ ਅਸੀਂ ਦੇ ਦੇਵਾਂਗੇ, ਠੀਕ ਹੈ ਜੀ। ਇੱਦਾਂ ਅਸੀਂ ਕਰਦੇ ਹਾਂ ਜਿਹੜਾ ਪ੍ਰੋਸੀਜਰ ਇਹਦਾ ਹੈਗਾ ਪੈਸਿਆਂ ਦਾ ਜੀ, ਠੀਕ ਹੈ ਜੀ। ਅਤੇ ਇਹ ਆ ਜੀ ਮੰਡੀ ਆਪਣੀ ਤਲਵੰਡੀ ਸਾਬੋ ਦੀ, ਹਰ ਤਰ੍ਹਾਂ ਦਾ ਟਰੈਕਟਰ ਇੱਥੇ ਮੌਜੂਦ ਹੈ ਜੀ,
ਤੁਸੀਂ ਕਿਸੇ ਵੀ ਤਰ੍ਹਾਂ ਟਰੈਕਟਰ ਇੱਥੋਂ ਖਰੀਦ ਸਕਦੇ ਹੋ। ਠੀਕ ਹੈ ਜੀ। ਬਰਨਾਲਾ, ਮੋਗਾ, ਕੋਟਕਪੂਰਾ ਦੀ ਮੰਡੀ ਤੁਹਾਨੂੰ ਇੱਕ ਦਿਨ ਦਿਖਾਵਾਂਗੇ। ਸੋਮਵਾਰ ਨੂੰ ਤਿਆਰ ਰਹਿਣਾ, ਮੰਡੀ 'ਤੇ ਤੁਹਾਨੂੰ ਜ਼ਰੂਰ ਲੈ ਕੇ ਜਾਵਾਂਗੇ ਜੇਕਰ ਦਿਨ ਵਧੀਆ ਲੱਗਦਾ ਤਾਂ। ਅਤੇ ਮਿਲਦੇ ਅਗਲੀ ਮੰਡੀ ਵਿੱਚ ਅਤੇ ਵੀਡੀਓ ਵਿੱਚ। ਤਦ ਤੱਕ ਲਈ ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਧੰਨਵਾਦ।